ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਸਾਡੇ ਨਾਲ ਜੁੜ ਗਏ ਨੇ ਕਾਉਂਸਲਰ ਜਸ ਆਠਵਾਲ, ਜਿਹੜੇ ਕਿ ਇਸ ਜਗ੍ਹਾ ਦਾ ਨੁਮਾਇੰਦਾ ਲੈਣ ਆਪ ਵੀ ਇੱਥੇ ਪਹੁੰਚੇ ਨੇ। ਮੇਅਰ ਮਿਸਟਰ ਸਾਦਿਕ ਖਾਨ ਦੇ ਨਾਲ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਤਾਂ ਤੁਹਾਨੂੰ ਪਤਾ ਹੀ ਹੈਗਾ ਇੱਥੇ ਕੱਲ੍ਹ ਰਾਤ ਜਿਹੜੀ ਆ ਬਹੁਤ ਸੀਰੀਅਸ ਘਟਨਾ ਘਟੀ ਹੈਗੀ ਆ, ਅਤੇ ਐਨੀਵੇ ਜਿਹੜਾ 3 ਯੂਥ ਜਿਹੜੀ ਮੌਤ ਹੋਈ ਉਹਦੀ ਕਾਫੀ ਵੱਡੀ ਖਬਰ ਬਣ ਗਈ। ਲੇਕਿਨ ਜਦੋਂ ਇਸ ਸਵੇਰ ਇੱਕ ਇਨਫੋਰਮੇਸ਼ਨ ਦਿੱਤੀ ਗਈ, ਪੁਲਿਸ ਵੱਲੋਂ ਬਿਆਨ ਦਿੱਤਾ ਗਿਆ ਕਿ ਜਿਹੜੇ 3 ਨੌਜਵਾਨ ਸੀਗੇ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀਗੇ, ਉਹਦੇ ਬਾਅਦ ਕਾਫੀ ਜ਼ਿਆਦਾ ਜਿਹੜਾ ਆ ਅਸੀਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਪੈਨਿਕ ਜਿਹੜਾ ਹੈ ਕਮਿਊਨਿਟੀ ਵਿੱਚ ਆ ਗਿਆ। ਅਤੇ ਤੁਸੀਂ ਇਹਦੇ ਬਾਰੇ ਤੋਂ ਸਭ ਤੋਂ ਪਹਿਲਾਂ ਜਿਹੜੇ ਵਿਊਅਰਸ ਹੈਗੇ ਨੇ ਉਹਨਾਂ ਨੂੰ ਕੀ ਆਸ਼ਵਾਸਨ ਦੇਣਾ ਚਾਹੋਗੇ? ਹਾਂਜੀ, ਜਿਹੜੀ ਪਹਿਲੀ ਗੱਲ ਆ ਵੀ ਜਿਹੜੀ ਖਬਰ ਆ ਵੀ ਬਹੁਤ ਮਾੜੀ ਆਪਣੇ ਕਮਿਊਨਿਟੀ ਲਈ। ਜਿਹੜੇ 3 ਨੌਜਵਾਨ ਜਿਨ੍ਹਾਂ ਦੀ ਹੁਣ ਇੱਥੇ ਲਾਸ਼ਾਂ ਰਾਤੀ ਪਈਆਂ ਸੀਗੀਆਂ, ਉਹ ਵਿਚਾਰੇ ਪੈਸੇ ਕਮਾਉਣ ਆਏ ਸੀ ਤਾਂ ਹੁਣ ਉਹ ਇੱਥੇ ਨਹੀਂ ਰਹੇ। ਪਰ ਜਿਹੜਾ ਇਹ 2 ਜਿਹੜੇ ਫੜੇ ਗਏ ਆ ਉਹ ਵੀ ਆਪਣੇ ਸਿੱਖ ਆ। 5 ਹੀ ਬੰਦੇ ਜਿਹੜੇ ਹੁਣ ਇਸ ਵੇਲੇ ਆਪਾਂ ਨੂੰ ਪਤਾ ਉਹ ਸਿੱਖ ਬੰਦੇ ਆ। ਅਤੇ ਜਿਹੜੀ ਲੜਾਈ ਹੋਈ ਆ ਥੋੜੀਆਂ ਦੇ ਨਾਲ, ਛੁਰਿਆਂ ਦੇ ਨਾਲ, ਅਤੇ ਇਹ ਪੁਲਿਸ ਵਾਲੇ ਇੱਥੇ ਉਦੋਂ ਦੇ ਆਏ ਆ ਅਤੇ ਸਾਡੇ ਨਾਲ ਪੂਰਾ ਸਾਥ ਐਨ ਪੂਰੀ ਮੈਂ ਮਾਨਤਾ ਨਾਲ ਕਹਿ ਸਕਦਾ ਵੀ ਉਹ ਆਪਣੀ ਪੂਰੀ ਚਣੀ ਵੀ ਹੈਲਪ ਕਰਨਗੇ। ਅਤੇ ਅਸੀਂ ਇੱਥੇ ਸਾਰੇ ਕਮਿਊਨਿਟੀ ਦੇ ਵਿੱਚ ਸਾਰਿਆਂ ਨਾਲ ਬੈਠੇ ਹਾਂ ਵੀ ਅਸੀਂ ਤੁਹਾਡੇ ਨਾਲ ਜੋ ਕੋਈ ਫਿਕਰ ਆ ਸਾਨੂੰ ਦੱਸੋ। ਅਤੇ ਇੱਥੇ ਅਗਲੇ 3-4 ਦਿਨਾਂ ਲਈ ਪੁਲਿਸ ਵਾਲਿਆਂ ਨੇ ਪੂਰਾ ਇੱਥੇ ਪਹਿਰਾ ਦੇਣਾ। ਅਤੇ ਗਾਹਾਂ ਵੀ ਜਿਹੜੀ ਸਾਡੀ ਕੌਂਸਲ ਆ, ਅਸੀਂ ਕੌਂਸਲ ਦੇ ਨਾਲ ਇਨਫੋਰਸਮੈਂਟ ਆਫਿਸਰਸ ਪੂਰਾ ਅਸੀਂ ਸਾਥ ਦੇਵਾਂਗੇ। ਅਤੇ ਇਹ ਜਿਹੜੀ ਇਨਸੀਡੈਂਟ ਆ ਵੀ ਇਹ ਲੱਗਦਾ ਆ ਵੀ ਇਹ ਕੋਈ ਆਪਸ ਵਿੱਚ ਇਹਨਾਂ ਦੀ ਗੱਲ ਚੱਲਦੀ ਸੀ ਵੀ ਜਿਹੜੀ ਆਪਣੀ ਉੱਦਾਂ ਕਮਿਊਨਿਟੀ ਜਿਨ੍ਹਾਂ ਨੇ ਸਵੇਰ ਨੂੰ ਜਾਣਾ ਕੰਮਾਂ ਤੋਂ ਆਉਣਾ ਅਤੇ ਆਪਣੀ ਰੋਟੀ ਕਮਾ ਕੇ ਹੱਕ ਦੀ, ਉਹਨਾਂ ਨੂੰ ਕੋਈ ਫਿਕਰ ਵਾਲੀ ਗੱਲ ਨਹੀਂ ਗੀ। ਇਹ ਅਸੀਂ ਜਾਣੀ ਵੀ ਹੁਣ ਪੂਰਾ ਪਤਾ ਲੱਗਣ ਲੱਗ ਪਿਆ ਵੀ ਇਹਨਾਂ ਨੇ ਜਿਹੜੀ ਕਰਨਾ ਸੀ ਇਹ ਹੋ ਗਿਆ ਆ, ਵੀ ਜ਼ਿਆਦਾ ਹੋ ਗਿਆ, ਹੱਦੋਂ ਜ਼ਿਆਦਾ ਹੋ ਗਿਆ। ਜਿੱਥੇ ਵੀ ਹੁਣ ਉਹ ਵਿਚਾਰੇ ਜਦੋਂ 3 ਲਾਸ਼ਾਂ ਹੋ ਗਈਆਂ ਅਤੇ ਜਿਹੜੀਆਂ ਫੈਮਲੀਜ਼ ਹੋਣਗੀਆਂ ਜਿਨ੍ਹਾਂ ਨੂੰ ਬੰਦੇ ਨਹੀਂ ਰਹੇ, ਅਤੇ ਜਿਨ੍ਹਾਂ ਦੇ ਰਹਿ ਵੀ ਗਏ ਆ ਉਹ ਵੀ ਨਾ ਹੋਇਆ ਯਾਰ ਕਿ ਜਿਨ੍ਹਾਂ ਦੇ ਵੀ ਹੁਣ ਜੇਲ੍ਹਾਂ ਕੱਟਣਗੇ। ਸੋ ਇਹ ਹੁਣ ਜਾਣੀ ਵੀ ਬਹੁਤ ਮਾੜਾ ਸਿਚੁਏਸ਼ਨ ਹੋ ਗਿਆ ਆਪਣੇ ਲਈ, ਅਤੇ ਸਪੈਸ਼ਲੀ ਆਪਣੀ ਸਿੱਖ ਕਮਿਊਨਿਟੀ ਜਿਹਦੇ ਵਿੱਚ ਇੱਦਾਂ ਕਦੀ ਆਪਾਂ ਸੁਣਿਆ ਨਹੀਂ ਸੀ। ਬਿਲਕੁਲ ਬਿਲਕੁਲ ਜੀ। ਤੁਸੀਂ ਇਸ ਏਰੀਆ ਦੇ ਕਾਉਂਸਲਰ ਹੈਗੇ ਆ ਅਤੇ ਤੁਸੀਂ ਗਵਰਨਮੈਂਟ ਤੋਂ ਕਿੱਦਾਂ ਦੀ ਸਪੋਰਟ ਚਾਹੁੰਦੇ ਹੈਗੇ ਆ? ਅਤੇ ਇਸ ਏਰੀਆ ਦੇ ਵੀ ਕਾਫੀ ਜਿਹੜੇ ਰੈਜ਼ੀਡੈਂਟਸ ਹੈਗੇ ਨੇ ਉਹਨਾਂ ਨੂੰ ਉਹਨਾਂ ਦਾ ਕਹਿਣਾ ਹੈਗਾ ਕਿ ਰੇਲਵੇ ਸਟੇਸ਼ਨ ਜਿਹੜਾ ਹੈ ਕਿਹਾ ਜਾ ਰਿਹਾ ਹੈਗਾ ਇਹਦੇ ਪਿੱਛੇ ਕਾਫੀ ਜ਼ਿਆਦਾ ਡਰੱਗਸ ਦੀ ਅਤੇ ਇੱਦਾਂ ਦੇ ਛੋਟੇ-ਮੋਟੇ ਇੰਸੀਡੈਂਟਸ ਦੀ ਕਾਫੀ ਉਹਨਾਂ ਨੇ ਪਹਿਲਾਂ ਵੀ ਰਿਪੋਰਟ ਦਿੱਤੀ ਸੀਗੀ। ਅਤੇ ਉਹਨਾਂ ਦੇ ਕਹਿਣਾ ਹੈਗਾ ਜੇ ਉਹਨਾਂ 'ਤੇ ਪਹਿਲਾਂ ਕੋਈ ਕਾਰਵਾਈ ਕੀਤੀ ਗਈ ਹੁੰਦੀ ਤਾਂ ਅੱਜ ਇੰਨਾ ਵੱਡਾ ਇੰਸੀਡੈਂਟ ਨਾ ਹੁੰਦਾ। ਅਤੇ ਇਹਦੇ ਵਿੱਚ ਤੁਹਾਡਾ ਕੀ ਕਹਿਣਾ ਜੀ? ਇਹ ਜਿਹੜੇ ਡਰੱਗਸ ਆ, ਜਿਹੜੇ ਸਿਚੁਏਸ਼ਨ ਹੋ ਰਿਹਾ, ਇਹ ਸਾਰੇ ਲੰਡਨ ਦੇ ਵਿੱਚ ਹੋ ਰਿਹਾ। ਇਹ ਜਿਹੜਾ ਇਹ ਕੱਲ੍ਹ ਭਾਣਾ ਵਰਤਿਆ, ਇਹ ਜਿੱਥੇ ਮਰਜ਼ੀ ਹੋ ਜਾਂਦਾ ਨਾ, ਇਹ ਵਰਤਣਾ ਸੀਗਾ। ਇਹ ਉਹਨਾਂ ਦੇ ਆਪਣਾ ਜਾਣੀ ਪਹੁੰਚ ਕੇ ਉਹਨਾਂ ਨੇ ਸੋਚ ਕੇ ਕੀਤਾ, ਅਤੇ ਹੁਣ ਜੋ ਨਤੀਜਾ ਹੈਗਾ ਉਸ ਬਾਕੀਆਂ ਨੂੰ ਭੁਗਤਣਾ ਪੈਣਾ। ਇਹ ਆਪਾਂ ਜੇ ਹੁਣ ਇੱਥੇ ਜੋ ਮਰਜ਼ੀ ਕਰ ਲੈਂਦੇ, ਜਿਨ੍ਹਾਂ ਨੇ ਲੜਨਾ ਉਹ ਲੜਨ ਨੂੰ ਆਏ ਸੀ, ਅਤੇ ਉਹ ਹੁਣ ਜਿਹੜੀ ਮੌਤ ਹੋਣੀ ਸੀ ਉਹ ਮੌਤ ਵੀ ਹੋ ਗਈ ਆ। ਤਾਂ ਅਸੀਂ ਜਿਹੜੀ ਕੌਂਸਲ ਆ, ਸੱਚੀ ਦੱਸਾਂ ਵੀ ਇੰਨੇ ਕੈਮਰੇ ਲਾਏ ਆ ਸਾਰੇ ਬਰੋ ਦੇ ਵਿੱਚ, ਅਤੇ ਨਾਲ ਪੁਲਿਸ ਵਾਲਿਆਂ ਦੀ ਹੁਣ ਬੜੀ ਸਹਾਇਤਾ ਮਿਲਦੀ ਆ। ਅਤੇ ਅਸੀਂ ਹੁਣ ਇਹ ਜ਼ਰੂਰ ਕਰਾਂਗੇ ਵੀ ਸਾਰੇ ਜਗ੍ਹਾ 'ਤੇ ਕੈਮਰੇ ਤਾਂ ਨਹੀਂ ਲਾ ਸਕਦੇ, ਅਤੇ ਪਰ ਥੋੜ੍ਹਾ ਬਹੁਤਾ ਆਪਾਂ ਨੂੰ ਵੀ ਰਿਸਪੌਂਸਿਬਿਲਿਟੀ ਲੈਣੀ ਚਾਹੀਦੀ ਆ ਵੀ ਅਸੀਂ ਜੋ ਹੈਗੇ ਆ, ਜੋ ਕਰਦੇ ਆ, ਵੀ ਅਸੀਂ ਠੀਕ ਠਾਕ ਰਹੀਏ ਜੀ। ਅਤੇ ਜਿਹੜੀ ਇਹ ਇਨਵੈਸਟੀਗੇਸ਼ਨ ਦੀ ਅੱਜ ਸਵੇਰੇ ਪੁਲਿਸ ਵੱਲੋਂ ਬਿਆਨ ਆਇਆ ਕਿ 2 ਲੋਕਾਂ ਨੂੰ ਫੜਿਆ ਗਿਆ ਹੈਗਾ ਹੈ, ਉਹ ਵੀ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੈਗੇ ਨੇ। ਅਤੇ ਇਨਵੈਸਟੀਗੇਸ਼ਨ ਪੁਆਇੰਟ ਆਫ ਵਿਊ ਤੋਂ ਹੁਣ ਹੋਰ ਕੋਈ ਪ੍ਰੋਗਰੈਸ ਦੀ ਆਸ਼ਾ ਹੈਗੀ ਆ, ਜਾਂ ਫਿਰ ਇਸ ਗੱਲ ਦੀ ਕਨਫਰਮੇਸ਼ਨ ਆ ਕਿ ਸਿਰਫ 2 ਹੀ ਜਣੇ ਸੀਗੇ ਜਿਹੜੇ ਕਿ ਰਿਸਪੌਂਸਿਬਲ ਹੈਗੇ ਨੇ, ਅਤੇ ਹੋਰ ਕੋਈ ਉੱਥੇ ਤੀਸਰਾ ਜਾਂ ਚੌਥਾ ਬੰਦਾ ਉੱਥੇ ਸੀਗਾ ਨਹੀਂ ਉਸ ਮੌਕੇ 'ਤੇ? ਹਾਂਜੀ, ਨਹੀਂ, ਇਹ ਸਵੇਰ ਦੀ ਖਬਰ ਆ। ਹੁਣ ਸਾਡਾ ਥੋੜ੍ਹੇ ਚਿਰ ਨੂੰ 10 ਮਿੰਟਾਂ ਨੂੰ ਗੋਲ ਗਰੁੱਪ ਮੀਟਿੰਗ ਹੈਗੀ ਆ, ਜਿੱਥੇ ਅਸੀਂ ਜਾਣਾ, ਅਤੇ ਉੱਥੇ ਹੁਣ ਜਿਹੜੀ ਪੁਲਿਸ ਦੀ ਲੇਟੈਸਟ ਅਪਡੇਟ ਆ ਉਹ ਸਾਨੂੰ ਹੁਣ ਮਿਲੂਗੀ। ਬਿਕੋਜ਼ ਹੁਣ ਉਹ ਪੂਰਾ ਇਨਵੈਸਟੀਗੇਸ਼ਨ ਚੱਲਦੀ ਆ, ਇਨਵੈਸਟੀਗੇਸ਼ਨ ਕਰਕੇ ਅਤੇ ਜੋ ਉਹਨਾਂ ਨੂੰ ਹੁਣ ਪਤਾ ਲੱਗਾ ਸਾਰੀ ਦਿਹਾੜੀ ਦੇ ਵਿੱਚ, ਉਹ ਹੁਣ ਅਸੀਂ ਜਾਣੀ ਵੀ ਸਾਨੂੰ ਹੋਰ 10 ਮਿੰਟਾਂ ਦੇ ਵਿੱਚ ਜ਼ਰੂਰ ਸਮਝ ਆ ਜਾਣੀ ਆ ਜੀ। ਇਸ ਇੰਸੀਡੈਂਟ ਤੋਂ ਬਾਅਦ ਜਿਹੜਾ ਕਿ UK 'ਚ ਪਹਿਲੀ ਵਾਰ ਆਪਾਂ ਇੱਦਾਂ ਸੁਣਨ ਨੂੰ ਆਇਆ ਹੈਗਾ ਕਿ ਸਿੱਖ ਯੂਥ ਜਿਹੜਾ ਆ ਇੱਦਾਂ ਦੀ ਲੜਾਈਆਂ 'ਚ ਮਤਲਬ ਉਹਨਾਂ ਦਾ ਮੌਜੂਦ ਹੋਣਾ, ਅਤੇ ਤੁਹਾਨੂੰ ਕੀ ਲੱਗਦਾ ਇਹਦੇ ਕਰਕੇ ਸਾਡੀ ਕਿਹੋ ਜਿਹੀ ਹੁਣ ਸਿੱਖ ਯੂਥ ਦਾ ਕਿਹੋ ਜਿਹੀ ਕਿਸ ਲਾਈਟ 'ਚ ਸਾਨੂੰ ਦੇਖਿਆ ਜਾਏਗਾ? ਅਤੇ ਜ਼ਰੂਰੀ ਹੈਗਾ ਕਿ ਜਿਹੜੇ ਪੰਥ ਦੇ ਦੂਸਰੇ ਵੀ ਗੁਰਦੁਆਰੇ ਜਿਹੜੇ ਹੈਗੇ ਨੇ ਇੱਦਾਂ ਦੀ ਅਸੀਂ ਐਕਟੀਵਿਟੀਜ਼ ਰੱਖੀਏ ਕਿ ਜਿਹੜਾ ਸਾਡਾ ਯੂਥ ਹੈਗਾ ਆ
ਉਹ ਜ਼ਿਆਦਾ ਤੋਂ ਜ਼ਿਆਦਾ ਬਿਜ਼ੀ ਰਹੇ ਇਸ ਕੰਮਾਂ ਤੋਂ ਦੂਰ ਰਹੇ। ਤੇ ਗੁਰਦੁਆਰੇ ਦੀ ਕਮਿਊਨਿਟੀ ਇਸ ਦੀ ਵੀ ਅਸੀਂ ਇੱਥੇ ਕਾਫੀ ਪ੍ਰੈਜ਼ੈਂਸ ਦੇਖੀ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਕਿ ਉਹਨਾਂ ਵੱਲੋਂ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ। ਲੇਕਿਨ ਜਿਹੜਾ ਇਹ ਇੰਸੀਡੈਂਟ ਹੁਣ ਸਾਹਮਣੇ ਆਇਆ ਤੇ ਇੱਕ ਤਰ੍ਹਾਂ ਦੀ ਲਾਈਟ, ਇੱਕ ਤਰ੍ਹਾਂ ਦਾ ਜਿਹੜਾ ਇੰਪ੍ਰੈਸ਼ਨ ਬਣ ਜਾਂਦਾ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਹਾਂਜੀ, ਨਹੀਂ ਜਿਹੜਾ ਭਾਣਾ ਵਰਤਿਆ ਇਹਦੇ ਬਾਰੇ ਮੈਂ ਜ਼ਰੂਰ ਕਹੂੰਗਾ ਵੀ ਇਹ ਜਦੋਂ ਕਿਸੇ ਦਾ ਲੱਗਦੀ ਹੁੰਦੀ ਨਾ ਉਹ ਬੰਦਾ ਰੋਕ ਨਹੀਂ ਸਕਦਾ। ਤੇ ਇਹ ਇਹਨਾਂ ਦੀ ਜ਼ਰੂਰ ਕੁਝ ਗੱਲ ਹੋਈ ਆ, ਕੱਲ ਨਹੀਂ ਪਰਸੋਂ ਵੀ ਹੋਈ ਆ। ਤੇ ਜਿਹੜੀ ਚਲਦੀ ਹੈ ਨਾ ਜਾਣੀ ਜ਼ਿਆਦਾ ਵੱਧ ਗਈ। ਤੇ ਜਿਹੜੇ ਗੁਰਦੁਆਰੇ ਜਾਂ ਹੋਰ ਵੀ ਕੋਈ ਕਮਿਊਨਿਟੀਜ਼ ਹੈਗੀਆਂ ਬਹੁਤ ਜ਼ੋਰ ਲਾ ਰਹੇ ਆ। ਅਸੀਂ ਤਾਂ ਸਾਡੇ ਜਿਹੜੀ ਪੁੱਛਿਆ ਮੰਗਿਆ ਗੌਰਮੈਂਟ ਦੇ ਕੋਲੋਂ ਵੀ ਸਾਡੇ ਜਿਹੜੇ ਪੁਲਿਸ ਅਫਸਰ ਆ, ਸਾਡੇ ਪੁਲਿਸ ਅਫਸਰ ਜ਼ਰੂਰ ਵੱਧ ਕੇ ਮਿਲਣ। ਤੇ ਜਿੱਥੇ ਹੁਣ ਅਸੀਂ 2009 ਦੇ ਫਿਗਰਸ ਉੱਤੇ ਪਹੁੰਚੇ ਹਾਂ, ਸਾਡੇ 21,000 ਪੁਲਿਸ ਅਫਸਰ ਹਨਾ ਜਾਣੀ ਘਟਾਤਾ। ਤੇ ਜੇ ਹੁਣ ਪੁਲਿਸ ਅਫਸਰ ਹੈ ਨਹੀਂ ਗੇ ਤੇ ਫਿਰ ਜਦੋਂ ਇਦਾਂ ਇਹ ਭਾਣਾ ਵਰਤਦਾ ਲੋਕਾਂ ਦਾ ਡਰ ਚੁੱਕਿਆ ਜਾਂਦਾ। ਤੇ ਜਿਹੜੇ ਆਮ ਲੋਕੀ ਜਿਹੜੇ ਸਾਰਿਆਂ ਨੂੰ ਮੰਨਦੇ ਆ ਵੀ ਅਸੀਂ ਨਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਮੰਨਦੇ ਆ, ਉਹ ਲੋਕੀ ਤਾਂ ਵਿਚਾਰੇ ਠੀਕ ਠਾਕ ਰਹਿੰਦੇ ਆ, ਉਹਨਾਂ ਨੂੰ ਕੋਈ ਫਿਕਰ ਵਾਲੀ ਗੱਲ ਨਹੀਂ ਗੀ। ਇਹ ਇਹਨਾਂ ਦਾ ਆਪਣਾ ਹੈ ਨਾ ਮਸਲਾ ਸੀ ਜਿਹੜਾ ਇਹਨਾਂ ਨੇ ਹੱਲ ਹੁਣ ਕਰ ਲਿਆ ਆ। ਤੇ ਹੁਣ ਪੁਲਿਸ ਵਾਲੇ ਜ਼ਰੂਰ ਹੈ ਨਾ ਸਾਰੀ ਗੱਲ ਹੁਣ ਪਤਾ ਲੱਗ ਜਾਣਾ 10 ਮਿੰਟਾਂ ਨੂੰ ਵੀ ਹੈ ਨਾ ਕੀ ਹੋਰ ਬੰਦੇ ਵਿੱਚ ਹੈਗੇ ਆ ਕਿ ਨਹੀਂ। ਜ਼ਰੂਰ ਸ਼ੱਕ ਤਾਂ ਪੈਂਦੀ ਆ ਵੀ ਇਕੱਲੇ ਜਿਹੜੇ 2 ਫੜੇ ਹੋਰ ਤਾਂ ਜ਼ਰੂਰ ਹੋਣਗੇ। ਇਹ ਤਾਂ ਜਾਣੀ ਸਾਰੇ ਜਾਣੀ ਵੀ ਪਤਾ ਲੱਗਦਾ ਹੀ ਹੈ ਜੀ। ਤੁਹਾਡੇ ਆਖਰੀ ਕੁਝ ਵਰਡਸ, ਤੁਹਾਡਾ ਕੋਈ ਫਾਈਨਲ ਮੈਸੇਜ ਜਿਹੜੀ ਸਿੱਖ ਕਮਿਊਨਿਟੀ ਇਸ ਵੇਲੇ ਸਾਨੂੰ ਨਾ ਕਿ ਸਿਰਫ UK ਬਟ ਪੂਰੇ ਵਰਲਡ ਵਾਈਡ ਫੇਸਬੁੱਕ ਤੇ ਲਾਈਵ ਦੇਖ ਰਹੀ ਹੈਗੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਜੀ, ਸਾਡੇ ਗੁਰੂਆਂ ਨੇ ਇੰਨਾ ਕੁਛ ਕੀਤਾ, ਸਾਰੀਆਂ ਕੁਰਬਾਨੀਆਂ ਦੇ ਦਿੱਤੀਆਂ ਤੇ ਮੁੜ ਕੇ ਆ ਕੇ ਆਪਾਂ ਹੈ ਨਾ ਇੱਥੇ ਛੁਰਿਆਂ ਦੇ ਨਾਲ ਤਾਂ ਥੋੜਿਆਂ ਦੇ ਨਾਲ ਵੀ ਆਪਣੇ ਜਿਹੜੀ ਇੰਨੀ ਇੱਜ਼ਤ ਬਣੀ ਆ ਵੀ ਆਪਾਂ ਥੋੜ੍ਹੀ ਬਹੁਤੀ ਹੈ ਨਾ ਸੋਚ ਕੇ ਵਰਤੀਏ ਵੀ ਆਪਾਂ ਇਕੱਲੀ ਇਹ ਪੱਗਾਂ ਨਹੀਂ ਬੰਨੀਆਂ ਆ, ਇਹ ਕੁਰਬਾਨੀਆਂ ਦਿੱਤੀਆਂ, ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਤੇ ਉਹਦੇ ਕਰਕੇ ਅਸੀਂ ਥੋੜ੍ਹੀ ਬਹੁਤੀ ਹੈ ਨਾ ਜਾਣੀ ਵੀ ਸੋਚ ਕੇ ਤੁਰੀਏ। ਤੇ ਇਹ ਮੇਰੀ ਮੈਸੇਜ ਹੈਗੀ ਆ ਵੀ ਗੁਰਦੁਆਰਿਆਂ ਦੇ ਵਿੱਚ ਬੜੀ ਮੈਸੇਜ ਮਿਲਦੀ ਆ, ਉਹ ਬੜੇ ਕਮਿਊਨਿਟੀਜ਼ ਸਾਰੇ ਇਕੱਠੇ ਹੋ ਕੇ ਬੜੀ ਐਕਟੀਵਿਟੀਜ਼ ਹੁੰਦੀਆਂ। ਨਿਆਣਿਆਂ ਨੂੰ ਪੜ੍ਹਾਓ ਤੇ ਇੱਥੇ ਸਾਰਾ ਕੁਝ ਮਿਲਦਾ ਇਸ ਦੇਸ਼ ਦੇ ਵਿੱਚ। ਤੇ ਜੇ ਸਾਰਾ ਕੁਝ ਮਿਲਦਾ ਤੇ ਆਹ ਕੰਮ ਨਹੀਂ ਆਪਾਂ ਨੂੰ ਹੁਣ ਕਰਨਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਇਹ ਸੀਗੇ ਸਾਡੇ ਨਾਲ ਗੱਲਬਾਤ ਕਰ ਰਹੇ ਕਾਉਂਸਲਰ ਜੈਜ਼ ਅਟਵਾਲ, ਜਿਹੜੇ ਕਿ ਇਸ ਪੂਰੀ ਜਿਹੜੀ ਜਗ੍ਹਾ ਹੈਗੀ ਆ ਸੀਜ਼ ਕੀਤੀ ਗਈ ਹੈਗੀ, ਜਿੱਥੇ ਕੱਲ੍ਹ ਰਾਤ 7:30 ਵਜੇ ਘਟਨਾ ਵਰਤੀ। ਉੱਥੇ ਦਾ ਮਿਸਟਰ ਸਾਦਿਕ ਖਾਨ ਜਿਹੜੇ ਕਿ ਮੇਅਰ ਹੈਗੇ ਨੇ ਲੰਡਨ ਦੇ, ਉਹਨਾਂ ਦੇ ਨਾਲ ਇਸ ਪੂਰੀ ਸਿਚੁਏਸ਼ਨ ਦਾ ਸਰਵੇ ਕਰਨ ਆਏ ਸੀਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਦੇਖ ਸਕਦੇ ਹੈਗੇ ਆ ਕਿ ਇੱਥੇ ਕਾਫੀ ਜ਼ਿਆਦਾ ਪੁਲਿਸ ਪ੍ਰੈਜ਼ੈਂਸ ਹੈਗੀ ਆ। ਕਾਉਂਸਲਰ ਜੈਸ ਅਟਵਾਲ ਜੀ ਦੇ ਨਾਲ ਹੁਣੇ ਸਾਡੀ ਗੱਲਬਾਤ ਹੋਈ, ਉਹਨਾਂ ਦੇ ਨਾਲ ਅਸੀਂ ਇੰਟਰਵਿਊ ਕੀਤੀ ਤੇ ਥੋੜ੍ਹੀ ਹੀ ਦੇਰ ਵਿੱਚ ਅਸੀਂ ਮੇਅਰ ਮਿਸਟਰ ਸਾਦਿਕ ਖਾਨ ਜੀ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਦੇ ਵੀ ਆਪਾਂ ਵਿਊਜ਼ ਲਵਾਂਗੇ ਕਿ ਇਹ ਜਿਹੜੀ ਕੱਲ੍ਹ ਰਾਤ 7:30 ਵਜੇ ਇੱਥੇ ਜਿਹੜਾ ਇੰਸੀਡੈਂਟ ਹੋਇਆ ਆ, ਜਿਹਦੇ ਵਿੱਚ 3 ਸਿੱਖ ਮੁੰਡਿਆਂ ਦੀ ਜਿਹੜੀ ਹੱਤਿਆ ਹੋ ਗਈ ਆ, ਉਹਨਾਂ ਇਸ ਇੰਸੀਡੈਂਟ ਬਾਰੇ ਉਹਨਾਂ ਦਾ ਕੀ ਕਹਿਣਾ ਹੈਗਾ ਆ, ਸਿਕਿਉਰਿਟੀ ਮੈਸ਼ਰਸ ਦੇ ਉੱਤੇ ਉਹਨਾਂ ਦਾ ਕੀ ਕਹਿਣਾ ਹੈਗਾ। ਤੇ ਇੱਥੇ ਦੇ ਜਿਹੜੇ ਰੈਸੀਡੈਂਟਸ ਹੈਗੇ ਨੇ ਉਹਨਾਂ ਨੂੰ ਮਿਲ ਕੇ ਵੀ ਮੇਅਰ ਨੇ ਵੀ ਤੇ ਕਾਉਂਸਲਰ ਜੈਜ਼ ਅਟਵਾਲ ਨੇ ਵੀ ਕਾਫੀ ਆਪਣਾ ਆਸ਼ਵਾਸਨ ਦਿੱਤਾ ਕਿ ਇਸ ਦੀ ਜਿਹੜੀ ਪ੍ਰੋਗਰੈਸ ਹੈ ਜ਼ਰੂਰ ਕੀਤੀ ਜਾਏਗੀ। ਤੇ ਤੁਹਾਨੂੰ ਆਪਾਂ ਇੱਦਾਂ ਹੀ ਅਪਡੇਟ ਰੱਖਾਂਗੇ ਸਿੱਖ ਚੈਨਲ ਦੇ ਨਾਲ। ਤੇ ਥੋੜ੍ਹੀ ਦੇਰ 'ਚ ਅਸੀਂ ਇੰਟਰਵਿਊ ਕਰਾਂਗੇ ਮੇਅਰ ਮਿਸਟਰ ਸਾਦਿਕ ਖਾਨ ਜੀ ਦੇ ਨਾਲ। ਤੇ ਉਨੀ ਦੇਰ ਤੁਸੀਂ ਦੇਖ ਸਕਦੇ ਹਾਂ ਕਿ ਇੱਥੇ ਜਿਹੜਾ ਇਹ ਪੁਲਿਸ ਦਾ ਪੂਰਾ ਪਹਿਰਾ ਹੈਗਾ ਆ। ਤੇ ਐਟ ਅ ਡਿਸਟੈਂਸ, ਮੈਨੂੰ ਪਤਾ ਨਹੀਂ ਕਿ ਤੁਸੀਂ ਦੇਖ ਸਕਦੇ ਆ ਕਿ ਨਹੀਂ, ਬਟ ਫਾਰ ਦੇ ਵਿੱਚ ਐਟ ਅ ਡਿਸਟੈਂਸ ਤੁਸੀਂ ਦੇਖ ਸਕਦੇ ਆ ਹਲੇ ਵੀ ਪੈਰਾਮੈਡਿਕਸ ਦੀ ਜਿਹੜੀ ਟੀਮ ਆ ਉਹ ਆਪਣਾ ਪੂਰਾ ਫਾਰਮਲ ਫੋਰੈਂਸਿਕ ਐਗਜ਼ਾਮੀਨੇਸ਼ਨ ਕਰ ਰਹੀ ਹੈਗੀ ਆ। ਇੱਥੇ ਪੁਲਿਸ ਦਾ ਪੂਰਾ ਪੈਰਾ ਹੈਗਾ ਆ। ਇਹ ਪੂਰਾ ਏਰੀਆ ਸੀਜ਼ ਕਰ ਦਿੱਤਾ ਆ। ਇਹ ਜਿਹੜੀ ਬਰਾਊਨ ਬਿਲਡਿੰਗ ਹੈਗੀ ਆ, ਇਹ 7 ਕਿੰਗਸ ਰੇਲਵੇ ਸਟੇਸ਼ਨ ਦਾ ਬੈਕ ਸਾਈਡ ਹੈਗਾ ਆ। ਅਤੇ ਇੱਥੇ ਹੀ ਐਟ ਦੈਟ ਫਾਰ ਜਿਹੜਾ ਜਿੱਥੇ ਰੋਡ ਦਾ ਡੈਡ ਐਂਡ ਹੈਗਾ, ਉੱਥੇ ਇਹ ਇੰਸੀਡੈਂਟ ਹੋਇਆ, ਜਿੱਥੇ ਕਿ 3 ਲਾਸ਼ਾਂ ਜਿਹੜੀਆਂ ਹੈ ਐਟ ਦ ਐਂਡ ਆਫ ਦਿਸ ਰੋਡ ਪੁਲਿਸ ਨੂੰ ਕੱਲ੍ਹ ਸ਼ਾਮ ਨੂੰ 7:30 ਵਜੇ ਪਾਈਆਂ ਸੀਗੀਆਂ। ਅਤੇ ਉੱਥੇ ਹੀ ਹਲੇ ਵੀ ਫੋਰੈਂਸਿਕ ਐਗਜ਼ਾਮੀਨੇਸ਼ਨ ਚੱਲ ਰਹੀ ਹੈਗੀ ਆ। ਵੀ ਆਰ ਜੋਇਨਡ ਬਾਏ ਮਿਸਟਰ ਸਾਦਿਕ ਖਾਨ, ਮੇਅਰ ਆਫ ਲੰਡਨ। ਸਰ, 20 days into 2020 and already the homicide investigations launched by Met has reached 6. So what do you have to say about it? Well, firstly, I want to say to those of your viewers watching, I know and recognise that the Sikh community is lawful, is peaceful. One of the reasons why this area recently has become so successful is because of the contribution made by the Sikh community. I know, because the police have said this, that those who've lost their lives, the 3 men, are from the Sikh community. Yeah. Those 2 have been arrested on suspicion of murder, also from this community.
I want to reassure the community that the police are around to make sure they feel safe. I've spoken to the local Gurdwara, Seven Kings. They do a huge amount of good work. We need to work together to deal with this scourge of violent crime. It's tearing families apart, tearing communities apart as well. And as the mayor, I carry on working with the community to make sure we work together to deal with this issue of violent crime. Yeah. It is notable that specific reference to the Sikh community about the victims and the potential perpetrators, it's been done to Sikh community, that they belong to Sikh community at a very early stage of investigation. How do you justify its relevance with the crime? I think the reason why the police did that was to reassure people that this wasn't a case of, for example, drug war or county lines. So just to reassure people that these men involved appear to have known each other. It appears to be been an incident known to the men. So it wasn't a situation where it's to do with what's called in other parts, other crimes, escalating, turf war, things like that. So it's to reassure everyone. So what I say to anybody watching is, if you have any information, please let the police know. But also, if you're worried, you can ring anonymously Crime Stoppers on 0800 555 111. Sure. The residents of this area have said that it's unfortunate it takes an incident so serious for the councillor and the government attention to be here for the security cameras or maybe police officers. And a lot of people are blaming the conservative government policy of shutting down police stations, a drop of in number of police officers. So what do you have to say about that, sir? Look, the increase in violent crime is quite complex. We do know that serious youth violence began going up in 2012. Violent crime across the country started going up in 2014. I'm not excusing criminality, but there are complex reasons, from social alienation, deprivation, poverty. But also we've seen in the last 9-10 years huge cuts in the police officer numbers, community support officer numbers, police staff, but also huge cuts in youth services, after-school clubs and community centres. And I know the fantastic work many Gurdwaras do around the country, giving young people constructive things to do, whether it's sports, whether it's music, whether it's cultural events. They can't fill the massive hole left by these cuts from the government. I believe we've got to deal with the causes of violent crime as well as the enforcement. From City Hall, we're investing in young people with a Young Londoners Fund, £45 million. We've got a further sports fund of £8 million. We're separately invested in 1,300 police officers this year. But by ourselves, we can't do it. We need the government support as well. So what I'd say to your viewers is, please work with me to lobby the government to give us more support. Yeah, as you said. Sure. Thank you, sir. Thank you very so much. much. Thanks for your patience. Thank you. Thank you. ਠੀਕ ਹੈ ਥੈਂਕ ਯੂ ਥੈਂਕ ਯੂ Thank you. ਸੋ ਇਹ ਸੀਗੇ ਸਾਡੇ ਨਾਲ ਮੇਅਰ ਸਾਦਿਕ ਖਾਨ, ਜਿਹੜੇ ਕਿ ਲੰਡਨ ਦੇ ਮੇਅਰ ਹੈਗੇ ਨੇ। ਉਹਨਾਂ ਨੇ ਆਪਣਾ ਪੂਰਾ ਆਸ਼ਵਾਸਨ ਦਿੱਤਾ ਹੈਗਾ ਆ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਜਾਂ ਇਹ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਨਿਭਾਈ ਜਾਏਗੀ। ਅਤੇ ਇਹਨਾਂ ਨੇ ਆਪਣੀ ਜਿਹੜੀ ਹਲੇ ਸਾਨੂੰ ਸਟੇਟਮੈਂਟ ਦਿੱਤੀ ਕਿ ਜਿਹੜੇ ਪੁਲਿਸ ਆਫਿਸਰਸ ਦੀ ਇੱਥੇ ਜਿਹੜੀ ਹੈਗੀ ਆ, ਉਹ ਵੀ ਕਾਫੀ ਚੰਗੀ ਤਰ੍ਹਾਂ ਉਹਨਾਂ ਦਾ ਬੰਦੋਬਸਤ ਰਹੇਗਾ ਅਤੇ ਸਿਕਿਉਰਿਟੀ ਸੇਫਟੀ ਪੁਆਇੰਟ ਆਫ ਵਿਊ ਨਾਲ ਵੀ ਕਾਫੀ ਇੰਪਰੂਵਮੈਂਟਸ ਕੀਤੇ ਜਾਣਗੇ। ਅਤੇ ਅਸੀਂ ਗੱਲਬਾਤ ਕੀਤੀ ਕਾਉਂਸਲਰ ਜੈਜ਼ ਅਟਵਾਲ ਤੇ ਲੰਡਨ ਦੇ ਮੇਅਰ ਮਿਸਟਰ ਸਾਦਿਕ ਖਾਨ ਦੇ ਨਾਲ, ਤੇ ਉਹਨਾਂ ਦੋਨਾਂ ਨੇ ਇਸ ਇਨਸੀਡੈਂਟ ਦੇ ਉੱਤੇ ਆਪਣੀ ਜਿਹੜੀ ਆ ਸਟੇਟਮੈਂਟ ਦਿੱਤੀ ਕਿ ਕਾਫੀ ਜ਼ਿਆਦਾ ਕਾਫੀ ਇਹ ਦੁੱਖ ਦੀ ਗੱਲ ਹੈਗੀ ਆ ਕਿ ਜਿਹੜੇ 3 ਨੌਜਵਾਨ ਸੀਗੇ ਉਹਨਾਂ ਨੇ ਆਪਣੀ ਜ਼ਿੰਦਗੀ ਗਵਾਈ, ਅਤੇ ਜਿਨ੍ਹਾਂ 2 ਨੌਜਵਾਨਾਂ ਨੇ ਇਹ ਉਹਨਾਂ ਦੇ ਨਾਲ ਭਾਣਾ ਕੀਤਾ, ਉਹ ਵੀ ਸਾਡੀ ਸਿੱਖ ਕਮਿਊਨਿਟੀ ਤੋਂ ਸੀਗੇ, ਅਤੇ ਉਹਨਾਂ ਨੇ ਵੀ ਇੱਦਾਂ ਦੇ ਕੰਮ ਕਰਕੇ ਆਪਣੀ ਜਿਹੜੀ ਜ਼ਿੰਦਗੀ ਖਰਾਬ ਕੀਤੀ। ਅਤੇ 5 ਸਿੱਖ ਵਿਅਕਤੀ ਜਿਹੜੇ ਕਿ ਸਿੱਖ ਨੌਜਵਾਨ ਸੀਗੇ, ਉਹਨਾਂ ਦੀ ਪੂਰੀ ਜ਼ਿੰਦਗੀ ਜਿਹੜੀ ਆ ਕਾਫੀ ਤਬਾਹ ਹੋ ਗਈ। ਅਤੇ ਜਿੱਦਾਂ ਕਿ ਅਸੀਂ ਜੈਜ਼ ਅਟਵਾਲ ਕਾਉਂਸਲਰ ਜੀ ਨੇ ਉਹਨਾਂ ਨੂੰ ਸੁਣਿਆ ਕਿ ਸਾਡੇ ਸਿੱਖ ਜਿਹੜੇ ਯੂਥ ਹੈਗਾ ਆ, ਉਹਨਾਂ ਨੂੰ ਇੱਦਾਂ ਦੇ ਜਿਹੜੇ ਕੰਮ ਹੈਗੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਆ। ਅਤੇ ਇਹ ਸੀਗਾ ਕਾਉਂਸਲਰ ਜੈਜ਼ ਅਟਵਾਲ ਅਤੇ ਲੰਡਨ ਦੇ ਮੇਅਰ ਮਿਸਟਰ ਸਾਦਿਕ ਖਾਨ। ਅਤੇ ਅਸੀਂ ਸਿੱਖ ਚੈਨਲ ਰਿਪੋਰਟ ਕਰ ਰਿਹਾ ਸੀਗਾ 7 ਕਿੰਗਸ ਇਲਫਰਡ ਈਸਟ ਲੰਡਨ ਤੋਂ। ਇੱਦਾਂ ਹੀ ਤੁਹਾਡੇ ਵਾਸਤੇ ਨਿਊਜ਼ ਅਪਡੇਟ ਲੈਂਦੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।